साडे चैनल ते होर नवीआं ते ताज़ा न्यूज़ देखण लई साडे सच ते पैरा टीवी चैनल नूं सबसक्राइब करो अते इस दे नाल ही दित्ते गए बैल आइकन नूं दबाओ। धन्नवाद। पातड़ा सब डिवीजन ने पिंड अरनो दी शामलाट जमीन ते कब्जा कार्रवाई रोकण दे लई किसान जथेबंदियां ने पिंड अरनो च लगाया धरना। पंजाब सरकार वल्लों पिंडां दी पंचायती जमीन ते कब्जा धारकां तों कब्जा छुड़वाउण दी शुरू कीती मुहिम तहत अज पिंड अरनो विखे 141 एकड़ जमीन ते प्रशासन वल्लों कब्जा करन दी कार्रवाई नूं रोकण लई चार किसान जथेबंदियां वल्लों वड्डी गिनती विच पहुंचे किसानां वल्लों कब्जा कार्रवाई रोकण लई धरना ला दित्ता है ते पंजाब सरकार दे खिलाफ चमके नारेबाजी कीती। पातड़ा तों सतपाल गर्ग दी रिपोर्ट। मैं हरभजन बट्टा जी कराची करके हाजिर हूँ पंजाब का सूबा सीनियर मीट। अरनो पिंड से अज दिन प्रशासन ने कब्जा का वादा रखा सी 141 एकड़ सत्त कनाल कुल मरले जिला लैना चाहिए असं जथेबंदे तीन अब चार जथेबंदियां हो गई कोले किसान सभा के कुलवंत मौलवी आया उन्होंने भी अपनी हिमासा देती है असं जीडिया भी जथेबंदियां हो गई असं सरकार को भी देती भी ये लोगों का असं सबने स्पष्ट उजाड़ा है ये ना करने तो दोबारा विचार नहीं जे जथेबंदियां तो लोग रल के जरा वा उन्होंने वास्ते बिरता खड़ी हो जाऊगी असी ये लाजमी जरूर बोले जे इधर वादे है अगे वादे लोगों का उजाड़ा करते हैं यह सरकार की सरदर्दी बन जाऊ लाजमी लोग अगे आने लड़नगे असं यदि पूरी सपोर्ट करते हैं। अज साडे ब्लाक पात्रा दे विच जो कि पिंड अरनो पैंदा है उहदे विच तकरीबन 550 एकड़ जमीन है जिहड़ी सरकार कहिंदी है वी पंचायती है पर पंचायत तकरीबन 57 तों बणी है जिहड़ियां जमीनां दे उत्ते कब्जे ने उह उस तों पहलां दे ने उह पंचायती जमीन असीं तां मन सकदे हां जे पंचायत बण तों बाद रोकियां होण। ਇਹ ਸਰਕਾਰ ਬਿਲਕੁਲ ਸਰੇਆਮ ਇਹ ਜਿਹੜੇ 150 ਤਕਰੀਬਨ ਬੰਦਾ ਘਰ ਵਾਲੇ ਦੇ ਪਰਿਵਾਰ ਰੋਟੀ ਖਾਂਦਾ ਹੈ ਉਹਨਾਂ ਨੂੰ ਉਜਾੜਨ ਲੱਗੀ ਹੋਈ ਹੈ ਕਿਉਂਕਿ ਉਹਨਾਂ ਨੂੰ ਕਿੱਲਾ ਕਿੱਲਾ ਅੱਧਾ ਅੱਧਾ ਕਿੱਲਾ ਵਿਘਾ ਵਿਘਾ ਥਾਂ ਆਉਂਦਾ ਵਿੱਚ ਉਹਨਾਂ ਦੀ ਰਹਿਸ਼ ਹੈ ਵਿੱਚ ਇੱਕ ਕੋਈ ਪਸ਼ੂ ਪਾਇਆ ਹੋਇਆ ਤਾਂ ਕਿ ਇਸ ਪਰਿਵਾਰਾਂ ਨੂੰ ਉਜਾੜਨ 'ਤੇ ਸ਼ੁਰੂ ਕਰਿਆ ਇਹਨਾਂ ਨੇ ਜਿਹੜਾ ਮੁੱਦਾ ਬਣਾਇਆ ਸੀ ਵੀ ਜਿਹੜਾ ਅਸੀਂ ਪੰਚਾਇਤੀ ਜ਼ਮੀਨਾਂ ਵੱਡੇ ਤੌਰ 'ਤੇ ਵੱਡੇ ਘਰਾਣਿਆਂ ਤੋਂ ਛੁਡਾਵਾਂਗੇ ਉਹ ਮੁੱਦਾ ਬੰਦ ਕਰਕੇ ਸਾਡੇ ਗਰੀਬ ਕਿਸਾਨ ਮਜ਼ਦੂਰ ਦੇ ਉੱਤੇ ਵਾਅਦਾ ਕਿਉਂਕਿ ਵੱਡੇ ਘਰਾਣਿਆਂ ਨੂੰ ਬਿਲਕੁਲ ਨਹੀਂ ਛੇੜਿਆ ਜਿਹੜਾ ਛੋਟੇ ਮਜ਼ਦੂਰ ਅਤੇ ਕਿਸਾਨ ਛੋਟਾ ਅੱਜ ਰੋਟੀ ਦੀ ਕਿਨੀ ਵੀ ਤਰਸ ਰਿਹਾ ਇਹ ਕੁਹਾੜਾ ਉਹਨਾਂ ਦੇ ਉੱਤੇ ਚਲਾਇਆ। ਇਹ ਕਦੋਂ ਤੱਕ ਸੰਘਰਸ਼ ਰਹੂਗਾ? ਇਹ ਸੰਘਰਸ਼ ਜਿੰਨਾ ਚਿਰ ਮਰਜ਼ੀ ਚੱਲੇ ना इहदा कब्जा लैण दईए संघर्ष की कोई म्याद नहीं हुंदी कोई सीमा नहीं हुंदी असीं इह किसान मजदूर इत्थे रोटी खांदे रखणे ने ना कि सरकार अज इह आ गई कल नूं कोई होर आ जाए जिहड़ी मर्जी आ जाए इह संघर्ष साडे जारी रहणगे। जमीनां दे कई जगह पिंडां च कब्जे लै वी गए ने उहनां बारे की कहणा? जिहड़े कब्जे लै गए जिथे वड्डे इक बंदे कोल 10 किले जमीन है ਜਾਂ 15 ਕਿੱਲੇ ਜ਼ਮੀਨ ਹੈ ਜਾਂ ਉਹਦੇ ਵਿੱਚ 57 ਦੀਆਂ ਪੰਚਾਇਤਾਂ ਤੋਂ ਬਣੀਆਂ ਤੋਂ ਬਾਅਦ ਇਹ ਕਬਜ਼ੇ ਕਰੇ ਹੋਏ ਸੀ ਉਹ ਮੁਆਵਜ਼ੇ ਠੇਕੇ ਨਹੀਂ ਦਿੰਦੇ ਸੀ ਉਹ ਕਬਜ਼ੇ ਲੈ ਗਏ ਨੇ ਜਿਹੜੇ ਪੰਚਾਇਤ ਬਾਅਦ 'ਚ ਬਣੀ ਹੈ ਆਵਾਜ਼ ਲੋਕ ਪਹਿਲਾਂ ਬੈਠੇ ਨੇ ਵੀ ਉਹਨਾਂ ਦਾ ਕਬਜ਼ੇ ਦਾ ਤਾਂ ਮਸਲਾ ਨਹੀਂ ਹੈ ਨਹੀਂ ਉਹਦਾ ਸਟੈਂਡ ਜੇ ਕਿਸੇ ਗਰੀਬ ਕੋਲ ਕੋਈ ਅੱਧਾ ਕਿੱਲਾ ਜਾਂ ਕਿੱਲਾ ਅਸੀਂ ਸਟੈਂਡ ਉਹਦਾ ਹੀ ਲਵਾਂਗੇ ਪਰ ਜੇ ਕੋਈ ਵੱਡਾ ਅਧਿਕਾਰੀ ਚਾਹੇ ਕੋਈ ਅਫਸਰ ਬੈਠਾ ਜਾਂ ਕੋਈ 10-20 ਕਿੱਲੇ ਵਾਲਾ ਬੈਠਾ 30 ਕਿੱਲੇ ਵਾਲਾ ਬੈਠਾ ਉਹਦਾ ਇਹ ਸਟੈਂਡ ਨਹੀਂ ਲਵਾਂਗੇ। ਅੱਜ ਪ੍ਰਸ਼ਾਸਨ ਨੇ ਆਉਣਾ ਸੀ ਇੱਥੇ ਆਏ ਨੇ ਅੱਜ ਨਹੀਂ ਇਹ ਬਿਲਕੁਲ ਆਇਆ ਨਹੀਂ ਅਸੀਂ ਬੈਠਿਆ 5-7 ਪੂਰੀ ਉਹਦੀ ਵੇਟ ਕਰਕੇ ਜਾਵਾਂਗੇ ਨਹੀਂ ਜਾਂਦੇ ਨਹੀਂ ਆ ਜਾਣਾ ਅਸੀਂ ਜ਼ਮੀਨ ਦੇ ਵਿੱਚ ਬੈਠਿਆ ਵਿੱਚ ਵੜ ਨਹੀਂ ਦੇਵਾਂਗੇ ਬਿਲਕੁਲ ਉਸਕੇ ਹਾਲਤ ਨਹੀਂ ਵੜਨੇ ਕੱਲ੍ਹ ਆ ਜਾਂਦਾ ਅਸੀਂ ਅਗਲੇ ਦਿਨ ਆ ਜਾਂਦਾ ਫਿਰ ਅਸੀਂ ਕਿਹੜਾ ਕਿਤੇ ਬਾਹਰ ਵਗੇ ਇਸੇ ਬਲਾਕ ਨੇ 10-10 ਕਿਲੋਮੀਟਰ ਪਿੰਡਾਂ ਇੱਥੋਂ ਚੱਕ ਕੇ ਝੰਡੇ ਅਸੀਂ ਫੇਰ ਆ ਜਾਵਾਂਗੇ ਬਿਲਕੁਲ ਨਹੀਂ ਜ਼ਮੀਨ ਦੇ ਵਿੱਚ ਵੜਨ ਦੇਵਾਂਗੇ ਪੂਰਾ ਸਾਥ ਇਸ ਕਿਸਾਨ ਮਜ਼ਦੂਰ ਦਾ ਦੇਵਾਂਗੇ ਡਟ ਕੇ ਦੇਵਾਂਗੇ ਇਹ ਜਥੇਬੰਦੀਆਂ 3 ਸਾਡੀਆਂ ਖੜੀਆਂ ਨੇ
ਹੋਰ ਵੀ ਇਸ ਦੇ ਉੱਤੇ ਸੰਘਰਸ਼ ਕਰਨ ਨੂੰ ਤਿਆਰ ਹੈ ਹੋਰ ਵੀ ਜਥੇਬੰਦੀ ਸਰਦਾਰ ਸਾਹਿਬ ਇਕੱਲਾ ਪੰਜਾਬ ਚ ਹੋਊਗਾ ਲਗਾਰਨ ਵਾਸਤੇ ਨਹੀਂ ਇਹ ਸਾਰੇ ਪੰਜਾਬ ਵਾਸਤੇ ਹੈ ਇਹ ਇਕੱਲੇ ਅਰਨੋ ਵਾਸਤੇ ਨਹੀਂ ਹੈ ਵੀ ਇਕੱਲਾ ਕਿਸਾਨ ਅਰਨੋ ਦੇ ਵਿੱਚ ਹੈ ਜਾਂ ਮਜ਼ਦੂਰ ਅਰਨੋ ਦੇ ਵਿੱਚ ਹੈ ਇਹ ਹਰ ਇੱਕ ਪਿੰਡ ਦੇ ਵਿੱਚ ਛੋਟਾ ਕਿਸਾਨ ਮਜ਼ਦੂਰ ਹਰੇਕ ਦੇ ਹੱਕ ਦੇ ਵਿੱਚ ਖੜਾਂਗੇ ਮੈਂ ਸੁਖਦੇਵ ਸਿੰਘ ਹਰਿਓ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਬਲਾਕ ਪਾਤੜਾਂ ਜਨਰਲ ਸਕੱਤਰ ਜਿਹੜੀ ਸਾਡੀ ਅੱਜ ਜਥੇਬੰਦੀਆਂ ਨੇ ਫੈਸਲਾ ਲਿਆ ਤਿੰਨੇ ਜਥੇਬੰਦੀਆਂ ਨੇ ਉਹ ਤਕਰੀਬਨ ਇਹ ਲਿਆ ਕਿ ਆਬਾਦਕਾਰਾਂ ਦੇ ਜਿੰਨਾ ਚਿਰ ਅਸੀਂ ਮਾਲਕੀ ਹੱਕ ਨਹੀਂ ਦਵਾ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ BKU ਉਗਰਾਹਾ ਇਹ ਤਿੰਨੇ ਅੱਜ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਜਿਹੜਾ ਸਰਕਾਰ ਘੁਆੜਾ ਚਲਾ ਰਹੀ ਸੀ ਵੀ ਅਸੀਂ ਕਬਜ਼ਾ ਛਡਾਉਣਾ ਅਸੀਂ ਇਹ ਸਮਝਣਾ ਵੀ ਇਹ ਆਬਾਦਕਾਰ ਨੇ ਇਹ ਪੰਚਾਇਤਾਂ ਬਣਨ ਤੋਂ ਪਹਿਲਾਂ ਨੇ ਜਿਵੇਂ ਨਾਲ ਆਬਾਦ ਕੀਤੀਆਂ ਨੇ ਇਹਨਾਂ ਨੇ ਕੱਲਾ ਆਬਾਦ ਕੀਤੇ ਨੇ ਜੰਗਲ ਤੋੜੇ ਨੇ ਜੰਗਲ ਤੋੜਾਂ ਦੀਆਂ ਰਸੀਦਾਂ ਵੀ ਇਹਨਾਂ ਕੋਲ ਹੈਗੀਆਂ ਸਾਹੀ ਜਥੇਬੰਦੀਆਂ ਨੇ ਇਹ ਫੈਸਲਾ ਲਿਆ ਵੀ ਜਿੰਨਾ ਚਿਰ ਇਹਨਾਂ ਨੂੰ ਮਾਲਕੀ ਹੱਕ ਨਹੀਂ ਦਵਾ ਲੈਂਦੇ ਉਹਨਾਂ ਚਿਰ ਅਸੀਂ ਇਹ ਜੰਗ ਜਿਹੜੀ ਜਾਰੀ ਰੱਖਾਂਗੇ ਕਿੰਨੀ ਜ਼ਮੀਨ ਹੈਗੀ ਸੀ ਹਥਿਆਰ ਇਹ ਇੱਥੇ 575 ਏਕੜ ਜ਼ਮੀਨ ਹੈ ਜੀ ਇਹਦੇ ਵਿੱਚ ਚਾਰ ਤਾਂ ਪਿੰਡ ਵਸੇ ਹੋਏ ਨੇ ਜੀ ਬਾਕੀ ਡੇਰੇ ਪਏ ਹੋਏ ਨੇ ਵਿੱਚ ਕਿੱਲਾ ਕਿੱਲਾ ਦੋ ਦੋ ਕਿੱਲਾ ਜ਼ਮੀਨ ਆ ਤੇ ਉਹ ਸਾਰੇ ਪਰਿਵਾਰ ਇਸੇ ਜ਼ਮੀਨ ਤੇ ਗੁਜ਼ਾਰਾ ਕਰਦੇ ਨੇ ਕਿੰਨਾ ਉਹਨਾਂ ਦੇ ਕੋਲ ਹੋਰ ਕੋਈ ਆਸਰਾ ਨਹੀਂ ਹੈਗਾ ਪੰਚਾਇਤਾਂ ਵੱਲੋਂ ਲਿਖ ਕੇ ਵੀ ਦਿੱਤਾ ਹੋਇਆ ਜੀ ਅਸੀਂ ਇਹਨਾਂ ਛੋਟੇ ਕਿਸਾਨਾਂ ਨੂੰ ਮਤਲਬ ਇਹਨਾਂ ਦੀ ਹਮਾਇਤ 'ਚ ਖੜੀਆਂ ਪੰਚਾਇਤਾਂ ਵੀ ਇਹਨਾਂ ਦੀ ਹਮਾਇਤ 'ਚ ਖੜੀਆਂ ਨੇ ਮਾਲਕੀ ਹੱਕ ਮਿਲ ਜਾਣ ਤੇ ਤੇ ਬਿਲਕੁਲ ਇਹ ਸਰਕਾਰ ਜਿਹੜੀ ਕਹਿ ਰਹੀ ਹੈ ਵੀ ਅਸੀਂ ਖਜ਼ਾਨੇ ਭਰਨੇ ਨੇ ਖਜ਼ਾਨੇ ਇਸ ਤਰ੍ਹਾਂ ਨਹੀਂ ਭਰੇ ਜਾਣੇ ਵੀ ਜਿਹੜੀ ਕਿੱਲਾ ਕਿੱਲਾ ਕੋਈ ਜ਼ਮੀਨ ਖੋ ਕੇ ਦੁਬਾਰਾ ਚੁਕੋਤੇ ਦੇ ਕੇ ਘੱਟ ਪੈਸਿਆਂ ਤੇ ਦੇ ਕੇ ਖਜ਼ਾਨੇ ਨਹੀਂ ਭਰਨੇ ਉਹ ਤਾਂ ਇਹਨਾਂ ਦੇ DDPO BDO ਨੇ ਖਾ ਜਾਣੇ ਨੇ ਜੇ ਇਹਨਾਂ ਨੇ ਖਜ਼ਾਨਾ ਭਰਨਾ ਤਾਂ ਇੱਕੋ ਇੱਕ ਤਰੀਕਾ ਹੈ ਵੀ ਸਾਰਿਆਂ ਦੇ ਨਾਂ ਰਜਿਸਟਰੀਆਂ ਕਰ ਦੇਣਾ ਸਾਰੇ ਪੰਜਾਬ ਦੇ ਵਿੱਚ ਜਿੰਨੀਆਂ ਆਬਾਦਕਾਰਾਂ ਦੀਆਂ ਜ਼ਮੀਨਾਂ ਨੇ ਸਾਰਿਆਂ ਨਾਲ ਰਜਿਸਟਰੀਆਂ ਕਰ ਦੇਣਾ ਤੇ ਆਪਣੇ ਆਪ ਖਜ਼ਾਨਾ ਭਰ ਜਾਏਗਾ ਤੇ ਇਹ ਲੋਕ ਸਾਰੇ ਤਿਆਰ ਨੇ ਰਜਿਸਟਰੀਆਂ ਕਰਨ ਨੂੰ ਬੀਬੀਆਂ ਬਹੁਤ ਸਾਰੇ ਆਈਆਂ ਹੋਈਆਂ ਨੇ ਜੀ ਬੀਬੀਆਂ ਦਾ ਯੋਗਦਾਨ ਪੂਰਾ ਜਿੰਨਾ ਭਰਾਵਾਂ ਦਾ ਸੀ ਇਹਨਾਂ ਦੇ ਨਾਲ ਖੜੇ ਹਾਂ ਅੱਗੇ ਵਾਸਤੇ ਵੀ ਅਸੀਂ ਹਮੇਸ਼ਾ ਨਾਲ ਖੜਦੇ ਆ ਰਹੇ ਅੱਗੇ ਵੀ ਖੜਦੇ ਰਵਾਂਗੇ ਸਾਡਾ ਬਰਾਬਰ ਦਾ ਸਹਿਯੋਗ ਹੈ ਇਹਨਾਂ ਨਾਲ ਪ੍ਰਸ਼ਾਸਨ ਜੇ ਆਉਂਦਾ ਤਾਂ ਕੀ ਅੱਗੇ ਪ੍ਰਸ਼ਾਸਨ ਆਉਂਦਾ ਤਾਂ ਦੇਖਾਂਗੇ ਜੀ ਜਦੋਂ ਆਊਗਾ ਭਜਾਵਾਂਗੇ ਅਸੀਂ ਬੈਠੇ ਹਾਂ ਅੱਗੇ ਅਸੀਂ ਬੈਠੇ ਜ਼ਮੀਨ ਬਿਲਕੁਲ ਨਹੀਂ ਵੜ ਦਿੰਦੇ ਜੀ ਜ਼ਮੀਨ ਤਾਂ ਨਹੀਂ ਮੇਰਾ ਨਾਮ ਗੁਰਨਾਮ ਸਿੰਘ ਢੈਂਠਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਬਲਾਕ ਪ੍ਰਧਾਨ ਸਮਾਣਾ ਸੋ ਜਿਹੜਾ ਤੁਸੀਂ ਹੁਣ ਸਾਡੇ ਆਗੂਆਂ ਨੂੰ ਪਹਿਲਾਂ ਸਾਡੀ ਜਥੇਬੰਦੀਆਂ ਨੂੰ ਪੁੱਛਿਆ ਹੈ ਵੀ ਇਹ ਜਿਹੜਾ ਅੱਜ ਕਬਜ਼ੇ ਰੋਕਣ ਦਾ ਸਿਲਸਿਲਾ ਇਹ ਇਕੱਲੇ ਅਰਨੋ 'ਚ ਹੈ ਜਾਂ ਪੂਰੇ ਹੋਰ ਵੀ ਕਿਤੇ ਹੈ ਅਸੀਂ ਕੱਲ੍ਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਕੱਲ੍ਹ ਸਾਡੀਆਂ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਔਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੋਵੇਂ ਜਥੇਬੰਦੀਆਂ ਭਾਸੋ ਬਲਾਕ ਦੇ ਵਿੱਚ ਪਿੰਡ ਦਿਆਗੜ੍ਹ ਹੈ ਉੱਥੇ ਵੀ ਇਸੇ ਤਰ੍ਹਾਂ ਸਾਡੇ ਗਰੀਬਾਂ ਦਾ ਉਜਾੜਾ ਹੋ ਰਿਹਾ ਸੀ ਤੇ ਅਸੀਂ ਕੱਲ ਦੋਵੇਂ ਜਥੇਬੰਦੀਆਂ ਤੋਂ ਡਟ ਗਿਆ ਸਾਂ ਤੇ ਪ੍ਰਸ਼ਾਸਨ ਬੜਾ ਵੀ ਕੱਲ ਪ੍ਰਸ਼ਾਸਨ ਪੂਰਾ ਨਾਮ ਲਸ਼ਕਰ ਲੈ ਕੇ ਇੱਕ ਟਰਾਲੀ ਵੱਡੇ ਵੱਡੇ ਇਹਨੇ ਲੈ ਕੇ ਪੱਥਰ ਦੀਆਂ ਉਹ ਪੁਲੀਆਂ ਜੀਆਂ ਵੀ ਅਸੀਂ ਅੱਜ ਖੇਤਾਂ 'ਚ ਕੰਧਾਂ ਕੱਢ ਕੇ ਆਵਾਂਗੇ ਤੇ ਲੈ ਕੇ ਗਏ ਸੀ ਤੇ ਉੱਥੇ ਲੋਕ ਡਟੇ ਜਥੇਬੰਦੀਆਂ ਡਟੀਆਂ ਤੇ ਫਿਰ ਭੱਜਦਿਆਂ ਨੂੰ ਰਾਹ ਲੱਭਿਆ ਪ੍ਰਸ਼ਾਸਨ ਨੂੰ ਤੇ ਅੱਜ ਇੱਥੇ ਵੀ ਅਸੀਂ ਮੋਰਚੇ ਜਾਣ ਕੇ ਡਟੇ ਹਾਂ ਤਿੰਨ ਜਥੇਬੰਦੀਆਂ ਸਾਡੀਆਂ ਡਟੀਆਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਤੇ ਡਟ ਕੇ ਰਹਾਂਗੇ ਲੋਕ ਪਿੰਡ ਦੇ ਡਟੇ ਨੇ ਮਾਈਆਂ ਬੀਬੀਆਂ ਭੈਣਾਂ ਸਾਡੇ ਬੱਚੇ ਡਟੇ ਨੇ ਔਰ ਅਸੀਂ ਪੈਲੀ ਦੇ ਵਿੱਚ ਇੱਕ ਇੰਚ ਵੀ ਜਗ੍ਹਾ ਨਹੀਂ ਦੱਬਣ ਦਿਆਂਗੇ ਕਿਸੇ ਪੰਚਾਇਤ ਦੀ ਜਗ੍ਹਾ ਨਹੀਂ ਇਹ ਜਿਹੜੀ ਜਗ੍ਹਾ ਸਾਡੇ ਵਡਾਰੂਆਂ ਤੋਂ ਸਾਨੂੰ ਮਿਲੀ ਹੈ ਸਾਡੇ ਬਾਬਿਆਂ ਨੇ ਸਾਡੇ ਤਾਇਆ ਤਾਏ ਚਾਚਿਆਂ ਨੇ ਇਹ ਜਗ੍ਹਾ ਆਪਣਾ ਖੂਨ ਪਸੀਨਾ ਬਹਾ ਕੇ ਇਹ ਜੰਗਲ ਆਬਾਦ ਕਰਕੇ ਬਣਾਈਆਂ ਨੇ ਆਪਣੀਆਂ ਜੇਬਾਂ 'ਚ ਪੈਸੇ ਲਾ ਕੇ ਇਸ ਜ਼ਮੀਨਾਂ ਦੇ ਉੱਤੇ ਟੂਬਲ ਲਵਾਏ ਨੇ ਪਾਣੀ ਦੇ ਸਾਧਨ ਬਣਾਏ ਨੇ ਦੱਸੇ ਕਿਹੜੀ ਪੰਚਾਇਤ ਨੇ ਸਾਨੂੰ ਰੁਪਈਆ ਦਿੱਤਾ ਖੇਤ ਆਬਾਦ ਕਰਨ ਵਾਸਤੇ ਦੱਸੇ ਕੋਈ ਪੰਚਾਇਤ ਦੱਸੇ ਗੌਰਮੈਂਟ ਕਿੰਨੇ ਰੁਪਈਏ ਦਿੱਤੇ ਨੇ ਸਾਨੂੰ ਟੂਬਲ ਲਵਾਉਣ ਵਾਸਤੇ ਕਿੰਨੇ ਸਾਨੂੰ ਕਨੈਕਸ਼ਨ ਦਿੱਤੇ ਨੇ ਅਸੀਂ ਆਪਣੀਆਂ ਸਾਰਾ ਖਰਚਾ ਜੇਬਾਂ ਤੋਂ ਕੀਤਾ ਤੇ ਜ਼ਮੀਨਾਂ ਲਈਆਂ ਨੇ ਅਸੀਂ ਆਪਣੇ ਵਡਾਰੂਆਂ ਤੋਂ ਨਾ ਕਿ ਕਿਸੇ ਪੰਚਾਇਤ ਤੋਂ ਲਈਆਂ ਨੇ ਨਾ ਪੰਚਾਇਤ ਕਿਸੇ ਸਰਕਾਰ ਤੋਂ ਲਈਆਂ ਨੇ ਤੇ ਨਾ ਕੋਈ ਢੇਕੀ ਲੱਗਦੀ ਹੈ ਸਰਕਾਰ ਤੇ ਨਾ ਲੱਗਦੀ ਹੈ ਪੰਚਾਇਤ ਇਹ ਜ਼ਮੀਨਾਂ ਅਸੀਂ 1950 ਤੋਂ ਆਬਾਦ ਕੀਤੀਆਂ ਨੇ ਤੇ ਪੰਚਾਇਤ ਬਣੀ ਹੈ 1961 'ਚ ਤੇ ਹੁਣ ਢੇਕੀ ਲੱਗਦੀ ਹੈ ਪੰਚਾਇਤ ਸਾਡੀਆਂ ਇਹਨਾਂ ਜ਼ਮੀਨਾਂ ਦੀ ਅੱਖ ਨਹੀਂ ਤੱਕਣ ਦਿੰਦੇ ਅਸੀਂ ਤੱਕਣ ਨਹੀਂ ਦਿੰਦੇ ਜ਼ਮੀਨਾਂ ਨੂੰ ਕਬਜ਼ਾ ਤੇ ਬੜੀ ਦੂਰ ਦੀ ਗੱਲ ਹੈ ਜੇਕਰ ਅਸੀਂ ਲੋਕ ਮਰ ਜਾਵਾਂਗੇ ਸਾਨੂੰ ਪ੍ਰਸ਼ਾਸਨ ਸਾਨੂੰ ਪਤਾ ਸਰਕਾਰ ਕੋਲ ਬੜੇ ਵੱਡੇ ਵੱਡੇ ਨਾਮ ਲਸ਼ਕਰ ਨੇ ਬੜੇ ਪ੍ਰਬੰਧ ਨੇ ਤੇ ਜੇਕਰ ਸਾਨੂੰ ਇਹਨਾਂ ਲੋਕਾਂ ਨੂੰ ਕਿਰਤੀ ਲੋਕਾਂ ਨੂੰ ਮਾਰ ਦੇਣਗੇ ਸਾਨੂੰ ਤਬਾਹ ਕਰ ਦੇਣਗੇ ਤੇ ਜ਼ਮੀਨਾਂ ਵਾਹ ਲੈਣ ਪਰ ਜਿਉਂਦੇ ਜੀ ਅਸੀਂ ਇਸ ਜ਼ਮੀਨ 'ਚ ਪੈਰ ਨਹੀਂ ਧਰਨ ਦਿਆਂਗੇ ਸੁਖਵਿੰਦਰ ਸਿੰਘ ਅਰਨੋ ਡੇਰਾ ਰਾਜਪੂਤਾਂ ਦਾ ਜਿਹੜੀ ਪੰਚਾਇਤ ਵੱਖਰੀ ਹੋ ਚੁੱਕੀ ਹੈ ਇੱਥੇ 576 ਏਕੜ ਜਗ੍ਹਾ ਦਾ
ਜਿਹੜਾ ਹੈਗਾ ਕਿ ਗਵਰਨਮੈਂਟ ਇਹ ਗੱਲ ਕਹਿੰਦੀ ਕਿ ਸਾਡੀ ਅਸੀਂ ਕਹਿੰਦੇ ਹਾਂ ਅਸੀਂ ਇਹਦੇ ਮਾਲਕ ਤੇ ਕਾਬਜ਼ ਆ ਕਿਉਂਕਿ ਦੋ ਵਾਰੀ ਪੰਚਾਇਤ ਦੇ ਮਹਿਕਮਿਆਂ ਦੇ ਵਿੱਚੋਂ ਡੀਡੀਪੀਓ ਤੋਂ ਤੇ ਇੱਕ ਵਾਰੀ ਡਾਇਰੈਕਟਰ ਪੰਜਾਬ ਤੋਂ ਸਾਨੂੰ ਇਹਦਾ ਮਾਲਕੀ ਹੱਕ ਮਿਲ ਚੁੱਕਿਆ ਜਿਹਦੇ ਸਦਕਾ ਸਾਡੇ ਇਹਦੇ ਜ਼ਮੀਨ ਦੇ ਮਤਲਬ ਕਿ ਇੰਤਕਾਲ ਵੀ ਚੜ੍ਹ ਚੁੱਕੇ ਨੇ ਇੰਤਕਾਲ ਦੇ ਵਿੱਚ ਇਸ ਵੇਲੇ ਮਾਲਕੀ ਖਾਨੇ ਵਿੱਚ ਸਾਡੇ ਨਾਮ ਬੋਲਦੇ ਨੇ ਇਹ ਲੋਕ ਫਿਰ ਵੀ ਸਾਨੂੰ ਡਿਸਟਰਬ ਕਰ ਰਹੀ ਸਰਕਾਰ ਵੱਡੇ ਲੋਕਾਂ ਦੇ ਕੋਲੋਂ ਅਟੈਚੀ ਲੈਣਾ ਚਾਹੁੰਦੀ ਹੈ ਅਤੇ ਛੋਟੇ ਗਰੀਬਾਂ ਨੂੰ ਉਜਾੜਨਾ ਚਾਹੁੰਦੀ ਹੈ ਜਦੋਂ ਕਿ ਸਰਕਾਰ ਨੂੰ ਇਹ ਚਾਹੀਦਾ ਕਿ ਜੇ ਕਿਸੇ ਕੋਲ 10-20-50 ਕਿੱਲੇ ਜ਼ਮੀਨ ਹੈ ਤਾਂ ਠੀਕ ਹੈ ਉਹਦੇ ਕੋਲੋਂ ਇਹ ਕਬਜ਼ਾ ਲੈ ਲੈਣ ਪਰ ਇਹ ਛੋਟੇ ਜ਼ਮੀਨ ਕਿਰਤੀ ਕਿਸਾਨ ਨੇ ਇਹਦੇ ਵਿੱਚ ਤਕਰੀਬਨ ਹੁਣ ਜਦੋਂ ਆਪਾਂ 97 ਦੇ ਵਿੱਚ ਜਦੋਂ ਸਾਡੇ ਹੱਕ ਵਿੱਚ ਹੋਏ ਕੇਸ ਤੇ 199 ਕਿੱਲਿਆਂ ਦੇ ਵਿੱਚ ਸਿਰਫ 37 ਘਰ ਸੀਗੇ ਪਰ ਇਸ ਵੇਲੇ ਉਹ 37 ਘਰ 200 ਤੋਂ ਵੀ ਉੱਤੇ ਘਰ ਜੋ ਹੋ ਚੁੱਕਿਆ ਕਿਉਂਕਿ ਉਹ ਬਜ਼ੁਰਗ ਪੂਰੇ ਹੋ ਗਏ ਨੇ ਉਹਨਾਂ ਦੇ 5-5-6-6 ਜਵਾਕ ਸੀ ਜਿਹੜੇ ਸਾਰੇ ਵਿਆਹੇ 6-7 ਪੰਚਾਇਤਾਂ ਨੇ ਸਾਡੇ ਪਿੰਡ ਦੀਆਂ ਤੇ 800 ਦੇ ਕਰੀਬ ਹੁਣ ਘਰ ਹੋ ਚੁੱਕਿਆ 4 ਪਿੰਡ ਵਸੇ ਹੋਏ ਨੇ ਇੱਥੇ ਇਹਦੇ ਵਿੱਚ ਕਿਸੇ ਕੋਲ 2 ਕਿੱਲੇ ਕਿਸੇ ਕੋਲ 5 ਕਿੱਲੇ 7 ਕਿੱਲੇ ਜ਼ਮੀਨ ਇੱਦਾਂ ਹੱਦ ਕਿਸੇ ਕੋਲ 10 ਹੁਣ ਸਰਕਾਰ ਦੀ ਤੇ ਏਡੀ ਨਲਾਇਕੀ ਹੈ ਕਿ 10 ਮਰਲੇ ਵਾਲੇ ਨੂੰ ਵੀ ਇੱਥੇ ਨੋਟਿਸ ਦਿੱਤਾ ਹੋਇਆ 10 ਮਰਲੇ 10 ਮਰਲੇ ਦੇ ਵਿੱਚ ਇੱਕ ਘਰ ਨਹੀਂ ਬਣਦਾ ਅਸਲ ਵਿੱਚ ਅਸੀਂ ਤੇ ਆਪ ਕਹਿੰਦੇ ਹਾਂ ਕਿ ਕਹਿੰਦੇ ਸੀ 5-5 ਮਰਲੇ ਤੁਹਾਨੂੰ ਉਹਦੇ ਵਿੱਚ ਦੇ ਦਿਆਂਗੇ ਤੇ ਜਿਹਦੇ ਕੋਲ 8 ਮਰਲੇ ਦੇ ਵਿੱਚ ਜਿਹਨੂੰ ਨੋਟਿਸ ਦਿੱਤਾ ਹੋਇਆ ਕਿ ਸਰਕਾਰ ਉਹਦੇ ਕੋਲ 3 ਮਰਲੇ ਲਏਗੀ ਬੜੀ ਸ਼ਰਮ ਵਾਲੀ ਗੱਲ ਹੈ ਇਸ ਵੇਲੇ ਭਗਵੰਤ ਮਾਨ ਸਰਕਾਰ ਕੇਜਰੀਵਾਲ ਬਿਲਕੁਲ ਆਪਣੇ ਕਿਹਾ ਹੋਇਆ ਤੋਂ ਫੇਲ ਹੋ ਚੁੱਕਿਆ ਹੈ ਕਿਉਂਕਿ ਪਹਿਲਾਂ ਉਹ ਵੱਡੇ ਵੱਡੇ ਦਾਅਵੇ ਤੇ ਲਾਰੇ ਲਾ ਚੁੱਕੇ ਨੇ ਲੋਕਾਂ ਦਾ ਹੁਣ ਉਹਨਾਂ ਦਾਅਵਿਆਂ ਤੋਂ ਧਿਆਨ ਭੜਕਾਉਣ ਦੀ ਬਜਾਏ ਭੜਕਾਉਣ ਕਰਕੇ ਅੱਜ ਲੋਕਾਂ ਦੇ ਛੋਟੇ ਮਜ਼ਦੂਰ ਦੇ ਉੱਤੇ ਤੇ ਛੋਟੇ ਕਿਸਾਨ ਦੇ ਉੱਤੇ ਅੱਜ ਕੁਹਾੜਾ ਚਲਾ ਰਹੇ ਨੇ ਇਹਨਾਂ ਨੂੰ ਚਾਹੀਦਾ ਅਗਰ ਆਮਦਨ ਦੇ ਸਾਧਨ ਬਣਾਉਣੇ ਨੇ ਤੇ ਅੱਜ ਵੀ ਬਣ ਸਕਦੇ ਨੇ ਮੈਂ ਇੱਕ ਬੇਨਤੀ ਕਰਦਾ ਇਸ ਪ੍ਰਸ਼ਾਸਨ ਨੂੰ ਮੈਂ ਇੱਕ ਗੱਲ ਕਹਿ ਸਕਦਾ ਵਾਂ ਅਰਬਾਂ ਖਰਬਾਂ ਰੁਪਈਏ ਲੋਕ ਦੇਣ ਨੂੰ ਤਿਆਰ ਬੈਠੇ ਨੇ ਪਾਲਿਸੀਆਂ ਨਹੀਂ ਬਣਾ ਰਹੇ ਉਹਨਾਂ ਲੋਕਾਂ ਵਾਸਤੇ ਇਹ ਛੋਟੇ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਨੇ ਸਿਰਫ ਇਹ ਇੱਕ ਪਾਲਿਸੀ ਦੇ ਤਹਿਤ ਹੈ ਇਹ ਸੈਂਟਰ ਦੀ ਪਾਲਿਸੀ ਇਹਦੇ ਵਿੱਚ ਨਾਲ ਰਲੀ ਮਿਲੀ ਭੁਗਤ ਹੈ ਕਿਉਂਕਿ ਜੇ ਸੈਂਟਰ ਦੀ ਮਿਲੀ ਭੁਗਤ ਨਹੀਂ ਹੈ ਤੇ ਸੈਂਟਰ ਸਰਕਾਰ ਨੂੰ ਇਸ ਵੇਲੇ ਕੀ ਦਿਖਦਾ ਨਹੀਂ ਕਿ ਛੋਟੇ ਕਿਸਾਨ ਦੇ ਨਾਲ ਕੀ ਹੋ ਰਿਹਾ ਇਸ ਕਰਕੇ ਇਹ ਮੋਦੀ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਇਹਨਾਂ ਛੋਟੇ ਕਿਸਾਨਾਂ ਦਾ ਵਸੇਬਾ ਕਰਨਾ ਚਾਹੀਦਾ ਹੈ ਇਹਨਾਂ ਨੂੰ ਮਾਲਕੀ ਹੱਕ ਦੇ ਕੇ ਇਹਨਾਂ ਨੂੰ ਬਿਲਕੁਲ ਮਾਲਕ ਬਣਾ ਕੇ ਦੇਖੋ ਜੀ ਭਗਵੰਤ ਮਾਨ ਕਹਿੰਦਾ ਸੀਗਾ ਕਿ ਮੇਰੇ ਹੱਥ ਵਿੱਚ ਹਰਾ ਪੈਨ ਹਰੀਸ਼ਾਹੀ ਵਾਲਾ ਪੈਨ ਫੜਾ ਦਿਓ ਮਜ਼ਦੂਰ ਦੇ ਹੱਕ ਵਿੱਚ ਚੱਲੇਗਾ ਛੋਟੇ ਕਿਸਾਨ ਦੇ ਹੱਕ ਵਿੱਚ ਚੱਲੇਗਾ ਅੱਜ ਹਰਾ ਪੈਨ ਤੇ ਲੋਕਾਂ ਨੇ ਉਹਦੇ ਹੱਥ ਵਿੱਚ ਦੇ ਦਿੱਤਾ ਪਰ ਉਹ ਉਹੀ ਹੱਥ ਆਪਣਾ ਲੋਕਾਂ ਦੀ ਧੌਣ ਨੂੰ ਪਾ ਰਿਹਾ ਗਰੀਬ ਕਿਸਾਨ ਦੀ ਤੇ ਗਰੀਬ ਮਜ਼ਦੂਰ ਦੀ ਵੱਡਿਆਂ ਲੋਕਾਂ ਦੇ ਨਾਲ ਹੁਣ ਉਹ ਅੰਦਰੋਂ ਅੰਦਰੀ ਸੰਧੀ ਕਰੀ ਬੈਠਾ ਇਸ ਕਰਕੇ ਵੱਡਿਆਂ ਵਾਲੇ ਪਾਸੇ ਨਹੀਂ ਹੁੰਦਾ ਸਾਡਾ ਕਿਸਾਨਾਂ ਦਾ ਸਟੈਂਡ ਇਹ ਹੈ ਵੀ ਅਸੀਂ ਭੁੱਖੇ ਵੀ ਤੇ ਮਰਨਾ ਹੀ ਹੈ ਜੇ ਅਗਰ ਸਾਡੀ ਜ਼ਮੀਨ ਖੋਹਦੇ ਨੇ ਤੇ ਭੁੱਖੇ ਵੀ ਤੇ ਮਰਨਾ ਹੀ ਹੈ ਇਸੇ ਜ਼ਮੀਨ ਦੇ ਉੱਤੇ ਆਪਣੀਆਂ ਕਬਰਾਂ ਬਣਵਾ ਲਾਂਗੇ ਪਰ ਇਹਨਾਂ ਨੂੰ ਜ਼ਮੀਨ ਨਹੀਂ ਦੇਵਾਂਗੇ